ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਗਾਵੋ ਸੱਚੀ ਬਾਣੀ ਆਵੋ ਸਿੱਖੋ ਪਿਆਰਿਓ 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 ਉੱਠ ਜਾਗ ਸਵੇਰੇ ਜੀ ਮਣਾ ਤੇਰੇ ਨਾਮ ਜਪਣ ਦਾ ਵੇਲਾ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ ਕੋਈ ਕਰਨ ਨਸੀਬਾਲੇ ਦੋ ਕੜੀਆਂ ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਕੜੀਆਂ ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਕੜੀਆਂ ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਕੜੀਆਂ ਸਾਰੇ ਅੱਗੇ ਆ ਜਾਓ ਭਾਈ ਬੀਬੀਆਂ ਵੀ ਅੱਗੇ ਬੈਠ ਜਾਓ ਦੂਜੇ ਪਿੱਛੇ ਬਹਿ ਕੇ ਜਪਜੀ ਸਾਹਿਬ ਦਾ ਕਰ ਲਿਓ ਉਸ ਤੋਂ ਬਾਅਦ ਜਿਹੜੇ ਜਾਣ ਵਾਲੇ ਉਹ ਜਲ ਪਾਣੀ ਪ੍ਰਸ਼ਾਦ ਛੱਕ ਕੇ ਫਿਰ ਆਗਿਆ ਦਿਆਂਗੇ ਪਾਠ ਵਾਲੇ ਅੱਗੇ ਆਓ ਇੱਥੇ ਪਾਠ ਕਰਨ ਵਾਲੇ ਸਾਰੇ ਅੱਗੇ ਆਓ ਇੱਥੇ ਮੰਦਰਾਂ ਵਾਲੇ ਜਿਹੜੇ ਸੁਖਮਣੀਆਂ ਸਾਰੇ ਬਿਠਾਓ ਭਾਈ ਸਾਰਿਆਂ ਨੂੰ ਬੀਬੀਆਂ ਵੀ ਬੈਠਣ ਲੱਗੇ ਜਪਜੀ ਸਾਹਿਬ ਦਾ ਸ਼ਬਦ ਜਾਰੇ ਦਾ ਪਾਠ ਕਰ ਲਿਓ ਫਿਰ ਉਸ ਤੋਂ ਬਾਅਦ ਆਗਿਆ ਲੈ ਲਿਓ ਪ੍ਰਸ਼ਾਦ ਪਾਣੀ ਛਕ ਲਿਓ ਸੰਗਤ ਜਿਹੜੀ ਬਾਹਰੋਂ ਆਈ ਬਾਕੀ ਸਾਰੇ ਅੱਗੇ ਬੈਠੋ ਪੁਰਖ ਕਾ ਗੁਰੂ ਨਾਨਕ ਕੀਆ ਵਖਾਣ ਜਗਤ ਉਧਾਰਨ ਤੁਰੋਂ ਹੋਆ ਫਰਮਾਨ ਅੰਮ੍ਰਿਤ ਵੇਲਾ ਜਪ ਜਪੀਏ ਕਾਲੀ ਹਿਤ ਕਰ ਜਪ ਕੋ ਜੋ ਪੜੇ ਸੋ ਦਰਗੇ ਮਾਣ ਜਨਮ ਮਰਨ ਪਾਉ ਜੋ ਜਪ ਸੰਗ ਲਾਵੇ ਜਿਉਂ ਤਿਉਂ ਕਰ ਜਪ ਕੋ ਜੋ ਪੜੇ ਸੋ ਸੁਰ ਜੀਤ ਨਿਦਾਨ ਜੋ ਮਨ ਮੇ ਮਨ ਸਾ ਕਰੇ ਪੂਰਨ ਕਰੇ ਭਗਵਾਨ ਐਸ ਜਪ ਜਪਦਾ ਰਹੇ ਦਾਸ ਨਾਨਕ ਦੀ ਜੈ ਦਾਨ ਜੋ ਮਨ ਮੇ ਮਨ ਸਾ ਪੂਰਨ ਕਰੇ ਭਗਵਾਨ ਐਸ ਜਪ ਜਪਦਾ ਰਹੇ ਦਾਸ ਨਾਨਕ ਜੀ ਜੇ ਦਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਲਖਵਾਰ ਚੁੱਪੇ ਚੁੱਪ ਨਾ ਹੋਵੇ ਜੇ ਰਾਏ ਰਾਨਿਵਾਰ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸੈ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਸ ਪਿਆਰਾ
ਵਿਦਿਆ ਨਾਲ ਹੁਕਮੀ ਹੋਣਹਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਣ ਜੀ ਹੁਕਮ ਮੇਰੇ ਵਡਿਆਈ ਹੁਕਮੀ ਉੱਤਮ ਨੀਚ ਹੁਕਮੇ ਸੁਖਾਈਏ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝੇ ਤਾਂ ਹੋਮੇ ਕਹੇ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਸਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਧ ਕਰੇ ਤਨਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੇ ਵਿਖੇ ਦੂਰ ਗਾਵੇ ਕੋ ਵੇਖੇ ਹਾਜ਼ਰ ਹਜ਼ੂਰ ਸੰਦਾ ਕਦੀ ਨ ਆਵੇ ਟੋਟ ਕਦ ਕਦ ਕਦੀ ਕੋਟੀ ਕੋਟ ਕੋਟ ਲੈਂਦਾ ਜੇ ਲੈਂਦੇ ਥਕ ਪਾਰੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਖੇ ਵੇ ਪਰਵਾਹ ਸਾਚਾ ਸਹਿਬ ਸਾਧ ਨਾਏ ਭਾਗਿਆ ਪਾਓ ਅਪਾਰ ਆਗੇ ਮੰਗੇ ਦੇ ਜੇ ਦਾਤ ਕਰੇ ਦਾਤਾਰ ਫਿਰ ਕੇ ਅੱਗੇ ਰੱਖੀਏ ਜਿਸ ਦਿਸੇ ਦਰਬਾਰ ਮੋਕੇ ਬੋਲਣ ਬੋਲੀਏ ਜਿਸੋਂ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕੇ ਵੇ ਜਾਣੀਏ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਦਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵੀਏ ਗੁਣੀ ਨਿਦਾਨ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਰ ਸੁੱਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੋਰੀ ਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜਿਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਪਾਣੇ ਕੇ ਨਾਏ ਕਰੀ ਜੇ ਤੀਸ ਠੋ ਪਾਈ ਵੇਖਾਂ ਬਿਨ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗ ਤਾਰੇ ਆਰ ਜਾ ਹੋਰ ਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ ਗੰਗਾ ਨਾਰ ਖਾਇ ਕੇ ਜਾਤੀ ਰਜਕ ਲੈ ਜੇ ਕਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਰਾ ਕੋਏ ਨ ਸੁਜਈ ਜੇ ਤਿਸ ਗੁਣ ਕੋਏ ਕਰੇ ਸੁਣੀਏ ਸੇਜ ਪੀਰ ਸੁਰਨਾਥ ਸੁਣੀਏ ਧਰਤ ਧਵਲ ਆਕਾਸ ਸੁਣੀਏ ਦੀਪ ਲੋ ਪਾਤਾਲ ਸੁਣੀਏ ਕੋਏ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਈਸ਼ਰ ਬ੍ਰਹਮਾ ਇੰਦ ਸੁਣੀਏ ਮੁਖ ਸਲਾਹ ਹਨੁਮੰਦ ਸੁਣੀਏ ਜੋਗ ਜੁਗਤਨ ਭੇਦ ਸੁਣੀਏ ਸਾਫ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਤਸੰਤੋ ਗਿਆਨ ਸੁਣੀਏ ਅਸੜ ਕਾ ਇਸਨਾਨ ਸੁਣੀਏ ਪੜ ਪੜ ਪਾਵੇ ਮਾਣ ਸੁਣੀਏ ਲਾਗੇ ਸਹਿ ਧਿਆਨ ਵਿਕਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾ ਗੁਣਾ ਕੇ ਗਹਾ ਸੁਣੀਏ ਸੇਖ ਪੀਰ ਪਾਸਾ ਸੁਣੀਏ ਅੰਧੇ ਪਾਵੇ ਰਾਹੋ ਸੁਣੀਏ ਹਾਥ ਹੋਏ ਅਸਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ
बने की गत कही न जाए जे को कहे पीछे पछताए कागज कलम न लिखन हार मन्ने का व्यय करन विचार ऐसा नाम निरंजन होए जे को मन जाने मन कोए मन्ने सुर तो वे मन बोध मन्ने सगल पवन की सोच मन्ने मुँह चोटा न खाए मन्ने जम के साथ न जाए ऐसा नाम निरंजन होए जे को मन जाने मन कोए मन्ने मार कटाक न पाए मन्ने पत्त परगट जाए मन्ने माग न चले पंच मन्ने धर्म से ती संबंध ऐसा नाम निरंजन होए जे को मन जाने मन कोए मन्ने पावे मोख द्वार मन्ने परवारे साधार मन्ने तरे तरे गुरु सिख मन्ने नानक पवे न पेख ऐसा नाम निरंजन होए जे को मन जाने मन कोए पंच परवार पंच प्रधान पंचे पावे नरके मान पंचे सोहे दर जान पंचा का गुर एक ध्यान जे को कहे करे विचार करते के करने नहीं समार तो धर्म दया का पूत संतोख का प्रख्या जिन सूत जे को बुझे होवे सत्यार तबले ऊपर के तापार धरती होर परे होर होर तिसे पासल कवन जोर जी जात रंगा के नाम सबना लिखा उड़ी कलाम यो लेखा लिख जाने कोए लेखा लिखिया केता होए केता सान सवाल्य रूप केती दा जने कणकूत पीता बताओ एक कवाओ तिसे होए लख दरियाओ कुदरत कवन कहा विचार वारण जावा एक बार जो तुझ पावे सारी पलिकार तू सदा सलांत निरंकार संख जाप संख पाओ संख पूजा संख तपताओ संख ग्रंथ मुख वेद पाठ संख जोग मन रहे उदास संग भक्त गुण ज्ञान विचार संग सतिया संग दवतार संग सूरमो पक्षार संग मौलिव लाए तार कुदरत कवन का विचार वारण जामा एक वार जो तुत पावे साई पलिकार तुत दास लाम निरंकार संख मूर्ख अंध घोर संख चोर हराम खोर संख मगर कसाई जोर संख कलवट हत्या कमाहे संख पापी पाप कर जाहे कूड़े फिराए संख मलेच मल पाक खाए संख निंदक सिर करे पार नानक नीच कहे विचार वारण जावा एक वार जो तुद पावे साई पलिकार तुद दास लाम निरंकार संख नाम संख धाम अगम्य अगम्य संख लो संख्य सिर पार होए अखरी नाम अखरी सला अखरी ज्ञान गीत गुण गा अखरी लिखण बोलण बाण अखरा से संजोग बखाण जिसे लिखे जिस फिर नाहे जिस फरमाए तिस ते पाए जेता कीता तेता नाओ विना वे नाही को थाओ कुदरत कवन कहा विचार वारण जावा एक वार जो तुत पावे साई पलिकार तुत दास लांत निरंकार परिये हाथ पैर तंदे पानी तो ते उतर से मुत प्लीची कपड़ होए जे साबुन लिए हो तो परिये मत पापा के संग तो पे नावे के रंग पुन्नी पापी आखना है कर कर करना लिख ले जाओ आपे बीजा पे ही खाओ नानक हुक्मी आवो जाओ